कोई गेट खोलो, मेरा की कसूर है तो दाजो। ओ खड़ी हो की पखंड करी जानी है, मेरा कसूर तो दस दो की है। कसूर तेरा तेनू पता नहीं, ਉਹੀ ਪਖੰਡ ਕਰੀ ਜਾਂਦੀ ਇੱਥੇ ਬੈਠਿਆ ਨਹੀਂ ਜਾਂਦਾ ਤੇ ਟੱਕ ਕੇ। ਮੇਰੀ ਤਾਂ ਕੋਈ ਗਲਤੀ ਵੀ ਨਹੀਂ ਹੈ, ਜੋ ਸੱਚ ਸੀ ਮੈਂ ਉਹ ਦੱਸਤਾ। ਤੁਸੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਹੋ, ਮੈਨੂੰ ਕਿਉਂ ਕਮਰੇ? ਮੇਰਾ ਦਿਮਾਗ ਨਾ ਖਾ, ਬਾਲੇ ਪਖੰਡ ਨਾ ਕਰ, ਚਾਹ ਰਸੋਈ ਚ ਚਾਹ ਬਣਾ ਜਾ ਕੇ ਚੱਲ ਜਾ। ਇੱਧਰ ਕੋਈ ਜਾਨਵਰ ਨਾਲ ਵੀ ਨਹੀਂ ਕਰਦੇ ਜਿੱਦਾਂ ਤੁਸੀਂ ਮੇਰੇ ਨਾਲ ਕਰ ਰਹੇ ਹੋ। ਚੱਲ ਤੂੰ ਬਾਲੇ ਪਖੰਡ ਨਾ ਕਰ, ਜਾ ਕੇ ਸਿੱਧੀ ਕੋਈ ਚਾਹ ਧਰ ਲਾ। ਚੱਲ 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 ਚਾਹ ਕਰ, ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ। ਮੈਂ ਤੇਰੀ ਗੱਲ ਬਾਅਦ ਚ ਸੁਣੂ, ਤੂੰ ਚਾਹ ਧਰ ਜਾ ਕੇ ਜਾ ਭੱਜ। ਮੇਰੇ ਤੋਂ ਤਾਂ ਕੋਈ ਗਲਤੀ ਵੀ ਨਹੀਂ ਹੋਈ, ਜਿਹੜਾ ਇਹ ਮੇਰੇ ਨਾਲ ਇੱਦਾਂ ਕਰਦੇ ਨੇ, ਪਤਾ ਨਹੀਂ ਮੈਨੂੰ ਕਿਉਂ ਇੰਨਾ ਤੰਗ ਕਰਦੇ ਨੇ। ਮੈਨੂੰ ਕਮਰੇ ਵਿੱਚ ਐ ਬੰਦ ਕਰਿਆ ਜਾਂਦਾ। ਤੂੰ ਖੜੀ ਕੀ ਪਖੰਡ ਕਰੀ ਜਾਂਦੀ ਹੈ, ਤੈਨੂੰ ਸੁਣਦਾ ਨਹੀਂ ਹੁੰਦਾ? ਤੂੰ ਰੋਟੀ ਲੈ ਕੇ ਆਉਣੀ ਹੈ ਕਿ ਨਹੀਂ? ਪਹਿਲੇ ਮੈਨੂੰ ਤੁਸੀਂ ਆਹ ਗੱਲ ਦੱਸੋ, ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕਰਦੇ ਹੋ, ਮੇਰੀ ਗਲਤੀ ਦਾ ਦੱਸ ਦੋ। ਗਲਤੀ ਵੀ ਤੇਰੀ ਦੱਸ ਦੂੰ, ਤੂੰ ਪਖੰਡ ਨਾ ਕਰ, 10 ਮਿੰਟ 'ਚ ਮੇਰੇ ਕੋਲ ਰੋਟੀ ਲਿਆ, ਨਹੀਂ ਤੇਰੀ 76 ਪਲੇਟ ਹੋ ਜੂ, ਸਮਝ ਆ ਗਈ? ਲੈ ਰੋਟੀ ਸਿੱਧੀ ਹੋ ਗਈ। ਪਤਾ ਨਹੀਂ ਰੱਬ ਵੀ ਮੇਰੇ ਤੋਂ ਕਿਹੜੀ ਗਲਤੀ ਹੈ ਨਾ ਪਾਪ। ਕਿੰਨਾ ਟਾਈਮ ਹੋ ਗਿਆ ਰੋਟੀ ਲੈ ਕੇ ਵੀ ਨਹੀਂ ਆਈ, ਨਾ ਇੰਨਾ ਟਾਈਮ ਲਾਤਾ ਹੈ, ਕੀ ਕਰਨ ਲੱਗ ਗਈ ਸੀ? ਰੋਟੀ ਲੈਪੜਾ ਨਾ ਹਾ, ਪਾਣੀ ਵਰਗੀਆਂ ਠੰਡੀਆਂ ਪਈਆਂ ਹੈ, ਠੰਡੀਆਂ ਕਰ ਲਈ, ਪਹਿਲਾਂ ਨਹੀਂ ਲਿਆਂਦੀਆਂ ਨੀਆਂ? ਜੀ ਮੈਂ ਹੁਣੀ ਤਾਂ ਰੋਟੀ ਬਣਾਈ ਹੈ, ਪੱਕਦੇ ਪੱਕਦੇ ਠੰਡੀ ਹੋ ਗਈ। ਮੈਨੂੰ ਤਾਂ ਲੱਗਦਾ ਬੀਹੀ ਚੱਕ ਲਈ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਤੁਹਾਨੂੰ ਮੇਰੇ ਤੇ ਜਮਾਂ ਵਿਸ਼ਵਾਸ ਨਹੀਂ ਹੈ। ਇਹੋ ਜਿਹੀ ਮੇਰੇ ਤੋਂ ਕੀ ਗੱਲ ਹੋ ਗਈ, ਕੀ ਗਲਤੀ ਹੋ ਗਈ ਜਿਹੜਾ ਤੁਸੀਂ ਮੇਰੇ ਨਾਲ ਇੰਨੀ ਨਫ਼ਰਤ ਕਰਦੇ ਹੋ? ਪਤਾ ਨਹੀਂ ਕੀ ਗੱਲ ਹੋ ਗਈ, ਆ ਚੱਕ ਮੈਂ ਨਹੀਂ ਰੋਟੀ ਖਾਣੀ, ਇਹਦਾ ਮੂੰਹ 'ਚ ਫੁੱਲਦੀ ਆ, ਮੈਂ ਠੰਡੀਆਂ ਰੋਟੀਆਂ ਲਈ। ਜੇ ਖਾ ਲਓ ਰੋਟੀ ਨਾਲ ਕੀ ਗੁੱਸਾ? ਜੇ ਚੱਜ ਨਹੀਂ ਲਿਆਉਣੀ ਨਾ, ਮੈਂ ਖਾ ਵੀ ਲੈਂਦਾ, ਠੰਡੀਆਂ ਕਰਕੇ ਲਿਆਈਆਂ ਹੈ। ਰੋਟੀ ਬਣਾਉਂਦਾ ਚੱਜ ਨੇ, ਤੈਨੂੰ ਵੀ ਤੱਤੇ ਤੱਤੀਆਂ ਫੜਾਈ ਨਹੀਂ ਹੁੰਦੀਆਂ ਹੈ, ਠੰਡੀਆਂ ਕਰ ਲਈ, ਕਹਿੰਦਾ ਦਾਲ ਜਮਾਂ ਪਾਣੀ ਵਰਗੀ ਠੰਡੀ ਪਿਆ, ਤੂੰ ਆਪ ਹੀ ਖਾ ਲਾ, ਮੈਨੂੰ ਲੋੜ ਤੇਰੀਆਂ ਰੋਟੀਆਂ ਦੀ। ਪਰ ਜੀ ਮੈਂ ਹੁਣੀ ਬਣਾਈ ਹੈ ਰੋਟੀ। ਬਸ ਬਸ ਤੂੰ ਹੀ ਖਾ ਲਾ। ਲੈ ਦੱਸ ਹੱਦ ਹੋ ਗਈ ਰੋਟੀ ਨਾਲ ਕਾਹਦਾ ਗੁੱਸਾ, ਨਫ਼ਰਤ ਤਾਂ ਤੁਹਾਨੂੰ ਮੇਰੇ ਤੋਂ ਆ, ਅੰਨ ਨਾਲ ਕੀ ਗੁੱਸਾ? ਹੁਣੀ ਹੁਣੀ ਤਾਂ ਪਕਾਈ ਸੀ, ਕਹਿੰਦੇ ਵੀ ਹੀ ਰੋਟੀ ਲਿਆਈ, ਪਤਾ ਨਹੀਂ ਮੇਰਾ ਕੀ ਕਸੂਰ ਹੈ। ਰੱਬ ਵੀ ਪਤਾ ਕੀ ਗੱਲ ਹੋ ਗਈ ਪੁੱਤ, ਕਾਹਦੋਂ ਰੋਈ ਜਾਂਦੀ ਹੈ? ਕੁਛ ਨਹੀਂ ਬਾਪੂ ਜੀ, ਕੋਈ ਗੱਲ ਹੀ ਨਹੀਂ ਹੋਈ। ਉਹ ਸੁੱਖੀ ਵੀ ਗੁੱਸੇ 'ਚ ਬਾਹਰ ਗਿਆ ਹੈ। ਨਾ ਨਾ ਬਾਪੂ ਜੀ, ਲੜਾਈ ਲੜੂਈ ਤਾਂ ਨਹੀਂ ਹੋਈ ਤੁਹਾਡੀ? ਕੋਈ ਲੜਾਈ ਨਹੀਂ ਹੋਈ, ਉਹ ਤਾਂ ਉਂਝ ਗੁੱਸਾ ਕਰਕੇ ਬਾਹਰ ਨੂੰ ਚਲੇ ਗਏ। ਅੱਛਾ ਠੀਕ। ਬਾਪੂ ਜੀ ਨਾਲ ਵੀ ਝੂਠ ਬੋਲਤਾ। ਭਾਬੀ ਜੀ ਵੀਰਾ ਕਿੱਥੇ ਜਾ ਰਿਹਾ? ਵੀਰਾ ਤਾਂ ਤੇਰਾ ਘਰੇ ਹੈ ਨਹੀਂ। ਕਾਹਤੋਂ ਰੋਈ ਜਾਂਦੇ ਹੋ ਭਾਬੀ ਜੀ? ਕੋਈ ਗੱਲ ਨਹੀਂ ਹੋਈ ਵੀਰੇ। ਭਾਬੀ ਜੀ ਦੱਸ ਦਿਓ, ਮੈਂ ਤੁਹਾਡਾ ਛੋਟਾ ਦੌਰ ਵੀ ਹਾਂ ਅਤੇ ਤੁਹਾਡਾ ਭਾਈ ਵੀ ਹਾਂ, ਦੱਸੋ ਮੈਨੂੰ ਕੀ ਹੋ ਗਿਆ? ਦੇਖ ਵੀਰੇ, ਕਈ ਵਾਰੀ ਆਪਾਂ ਜ਼ਿੰਦਗੀ ਵਿੱਚ ਸੱਚ ਦੱਸ ਪੈਂਦੇ ਹਾਂ ਤਾਂ ਆਪਣੀ ਜ਼ਿੰਦਗੀ ਵਧੀਆ ਲੰਘੀ ਜਾਂਦੀ ਹੈ, ਪਰ ਕਈ ਵਾਰੀ ਉਹ ਸੱਚ ਜ਼ਿੰਦਗੀ ਵਿੱਚ ਜ਼ਹਿਰ ਬਣ ਜਾਂਦਾ ਅਤੇ ਆਪਣੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਭਾਬੀ ਤੁਸੀਂ ਪੰਜਾਬ ਦਾ ਨਾਂ ਬਹੁਤ ਸਿੱਧਾ ਦੱਸ ਦਿਓ, ਕੀ ਹੋ ਗਿਆ ਜੀ? ਜਦੋਂ ਮੈਂ ਤੇਰੇ ਵੀਰੇ ਨਾਲ ਇਸ ਘਰ 'ਚ ਵਿਆਹ ਕੇ ਆਈ ਸੀ, ਉਸ ਰਾਤ ਜਦੋਂ ਮੇਰੀ ਪਹਿਲੀ ਰਾਤ ਸੀ ਤਾਂ ਆਹ ਗੱਲ ਹੋਈ। ਲੈ ਭਾਗਵਾਨ ਕਿਵੇਂ ਘੁੰਡ ਕੱਢੀ ਬੈਠੀ ਆ। ਆਏ ਹਾਏ ਆਏ ਹਾਏ, ਬੜੀ ਸੋਹਣੀ ਆ, ਪਰੀਆਂ ਵਰਗੀ ਜਮਾਂ ਹੈ। ਹੋਰ ਭਾਗਵਾਨ ਨੇ ਕਿਵੇਂ ਘੁੰਡ ਕੱਢ ਕੇ ਬਹਿ ਗਈ? ਹੁਣ ਕੀ 1997-98 ਸਾਹਮਣੇ ਚੱਲਦਾ ਹੈ, 2022 ਚੱਲਦਾ ਗਾ, ਇਹ ਕੀ ਕਰਦੀ ਹੈ ਤੂੰ ਹੈ? ਬਾਕੀ ਕੋਈ ਗੱਲ ਨਹੀਂ, ਮੈਂ ਤੋਂ ਸੰਗਿਆ ਨਾ ਕਰ, ਮੈਂ ਤੇਰਾ ਆਪਣਾ ਹੀ ਹਾਂ। ਬਾਕੀ ਹੋਰ ਦੱਸ, ਠੀਕ ਠਾਕ ਪਹੁੰਚ ਗਈ?
ਠੀਕ ਠਾਕ ਹੀ ਹਾਂ ਮੈਂ ਤੁਸੀਂ ਦੱਸੋ ਹੋਰ ਸਿਰ ਸਿਰ ਦਰਦ ਤਾਂ ਨਹੀਂ ਕਰਦਾ ਮੈਂ ਇੰਨੀ ਦੂਰੋਂ ਆਈ ਹਾਂ ਨਾ ਨਾ ਅੱਛਾ ਹੋਰ ਐਂ ਦੱਸ ਮੇਰੇ ਨਾਲ ਵਿਆਹ ਕਰਾ ਕੇ ਖੁਸ਼ ਤਾਂ ਹੈਗੀ ਹੈ ਤੂੰ ਮੈਂ ਬਹੁਤ ਖੁਸ਼ ਹਾਂ ਤੇਰੇ ਨਾਲ ਵਿਆਹ ਕਰਵਾ ਕੇ ਮੈਨੂੰ ਪਸੰਦ ਤਾਂ ਕਰਦੀ ਹੈ ਤੂੰ ਹਾਂਜੀ ਇਹ ਵੀ ਕੋਈ ਗੱਲ ਆ ਪੁੱਛਣ ਵਾਲੀ ਮੈਂ ਤੁਹਾਨੂੰ ਪਸੰਦ ਕਰਦੀ ਹਾਂ ਤਾਂ ਹੀ ਆਪਣਾ ਵਿਆਹ ਹੋਇਆ ਉਹ ਚੱਲ ਮੈਂ ਪੁੱਛ ਲੈਣਾ ਚਾਹੀਦਾ ਆਪਾਂ ਵਿਆਹ ਤੋਂ ਪਹਿਲਾਂ ਇਕੱਲਿਆਂ ਨੇ ਗੱਲਬਾਤ ਨਹੀਂ ਕੀਤੀ ਦੇਖਾ ਦਿਖਾਈ ਤੋਂ ਬਾਅਦ ਮੈਂ ਤੁਹਾਨੂੰ ਸਿੱਧੇ ਹੀ ਲੈ ਆ ਮੈਂ ਫੋਨ 'ਤੇ ਵੀ ਆਪਣੀ ਥੋੜ੍ਹੀ ਬਹੁਤੀ ਗੱਲ ਹੋਈ ਹੈ ਇੰਨੀ ਹੋਈ ਨਹੀਂ ਠੀਕ ਆ ਹਾਂਜੀ ਅੱਛਾ ਹੋਰ ਦੱਸ ਫਿਰ ਜਿਵੇਂ ਤੈਨੂੰ ਪਤਾ ਹੈ ਨਾ ਆਪਣੀ ਸ਼ਗਨਾਂ ਦੀ ਪਹਿਲੀ ਰਾਤ ਆ ਮੈਂ ਚਾਹੁੰਦਾ ਕਿ ਆਪਣਾ ਸਾਰੀਆਂ ਆਪਣੇ ਨਾਲ ਬੀਤੀਆਂ ਹੋਈਆਂ ਗੱਲਾਂ ਇੱਕ ਦੂਜੇ ਨਾਲ ਕਰ ਲਈਏ ਠੀਕ ਆ ਮੈਂ ਵੀ ਤੈਥੋਂ ਆਪਣੇ ਬਾਰੇ ਕੋਈ ਪਰਦਾ ਨਹੀਂ ਰੱਖਦਾ ਠੀਕ ਆ ਤੂੰ ਵੀ ਮੇਰੇ ਨਾਲ ਕੋਈ ਪਰਦਾ ਨਹੀਂ ਰੱਖਣਾ ਆਪਣੀ ਬੀਤੀ ਜ਼ਿੰਦਗੀ ਬਾਰੇ ਠੀਕ ਆ ਤੁਸੀਂ ਕਿੰਨੇ ਸਮਝਦਾਰ ਬੰਦੇ ਹੋ ਨਾ ਕਿੰਨਾ ਸਮਝਦੇ ਹੋ ਮੈਨੂੰ ਲੋਕ ਤਾਂ ਮੈਨੂੰ ਪਾਗਲ ਕਹਿੰਦੇ ਨੇ ਤੂੰ ਸਮਝਦਾਰ ਪਹਿਲੀ ਵਾਰੀ ਕਿਹਾ ਇਸ ਕਰਕੇ ਮੈਨੂੰ ਲੱਗਦਾ ਕਿ ਤੂੰ ਵੀ ਬਹੁਤ ਸਮਝਦਾਰ ਆ ਜਿਹੜੀ ਮੈਨੂੰ ਸਮਝਦੀ ਆ ਹੈ ਨਾ ਕਿਉਂਕਿ ਹੀਰੇ ਦੀ ਪਰਖ ਜਿਹੜਾ ਇੱਕ ਜ਼ਰੂਰੀ ਕਰ ਸਕਦਾ ਗਾ ਹਾਂਜੀ ਇਹ ਤਾਂ ਹੈ ਹੋਰ ਐਂ ਦੱਸ ਕੁਛ ਖਾਣਾ ਪੀਣਾ ਤਾਂ ਨਹੀਂ ਹੈਗਾ ਕੋਈ ਫਰੂਟ ਫਰਾਟ ਲਿਆਵਾਂ ਨਹੀਂ ਕੁਛ ਨਹੀਂ ਖਾਣਾ ਅੱਛਾ ਦੁੱਧ ਦੱਧ ਤਾਂ ਨਹੀਂ ਪੀਣਾ ਨਹੀਂ ਅੱਛਾ ਰੋਟੀ ਰਾਟੀ ਵਧੀਆ ਖਾ ਲਈ ਭੁੱਖ ਵਧੀਆ ਲੱਗੀ ਆਉਂਦੀ ਆ ਹਾਂਜੀ ਖਾ ਲਈ ਸੀ ਅੱਛਾ ਹੋਰ ਫਿਰ ਆਪਾਂ ਟਿਕੇ ਆਈ ਨੇ ਬਹਿ ਕੇ ਗੱਲਾਂ ਕਰ ਲੈਂਦੇ ਹਾਂ ਹਾਂਜੀ ਕੱਲ੍ਹ ਢੂ ਜੀ ਲਾ ਕੇ ਬਹਿ ਜਾ ਫਿਰ ਨਾ ਰੈਸਟ ਕਰ ਲਾ ਥੋੜ੍ਹਾ ਆਰਾਮ ਕਰ ਲਾ ਹੋਰ ਢੂ ਲਾ ਲਾ ਹੋਰ ਐਂ ਦੱਸ ਫਿਰ ਕਿੰਨੇ ਪੜ੍ਹੀ ਹੋਈ ਤੂੰ ਮੈਂ ਬੀ ਕੌਮ ਕਰੀ ਪਈ ਆ ਅੱਛਾ ਬੀ ਕੌਮ ਕਰੀ ਆ ਤਿੰਨ ਚਾਰ ਸਾਲ ਜਾਣੀ ਕਿ ਲਾਏ ਨੇ ਕਾਲਜ 'ਚ ਤੂੰ ਹਾਂਜੀ ਫਿਰ ਤਾਂ ਤੇਰੇ ਨਾਲ ਕਾਲਜ ਅਤੇ ਸਕੂਲ 'ਚ ਬਹੁਤ ਕੁਛ ਬੀਤਿਆ ਹੋਣਾ ਚੱਲ ਸੰਗਣਾ ਤੂੰ ਮੈਂ ਵੀ ਦੱਸ ਦਿੰਦਾ ਮੈਂ ਵੀ ਐੱਮ ਏ ਤੱਕ ਪੜ੍ਹਿਆ ਹੋਇਆ ਮੈਂ ਵੀ ਬਥੇਰੇ ਸਕੂਲਾਂ 'ਚ ਰਿਹਾ ਬਥੇਰੇ ਕਾਲਜਾਂ 'ਚ ਰਿਹਾ ਮੈਨੂੰ ਵੀ ਬਹੁਤ ਸਾਰੀਆਂ ਕੁੜੀਆਂ ਨਾਲ ਸੰਬੰਧ ਰਹੇ ਨੇ ਠੀਕ ਆ ਮੇਰੀਆਂ ਵੀ ਫਰੈਂਡ ਰਹੀਆਂ ਨੇ ਬਹੁਤ ਕੁਛ ਮੇਰੇ ਨਾਲ ਹੋਇਆ ਮੈਂ ਵੀ ਤੈਨੂੰ ਆਪਣੇ ਬਾਰੇ ਦੱਸੂੰਗਾ ਤੂੰ ਵੀ ਦੱਸ ਦੇ ਤੈਨੂੰ ਵੀ ਕਦੇ ਕਿਸੇ ਨਾਲ ਪਿਆਰ ਹੋਇਆ ਗਾ ਜਾਂ ਕਈ ਵਾਰੀ ਇਸ ਤਰ੍ਹਾਂ ਗੱਲ ਹੁੰਦੀ ਹੈ ਹੈ ਨਾ ਕਿ ਆਪਾਂ ਕੋਈ ਕੁਛ ਚਾਹੁੰਦੇ ਹੁੰਦੇ ਆ ਜ਼ਿੰਦਗੀ 'ਚ ਹੈ ਨਾ ਵੀ ਮੈਨੂੰ ਇਹੋ ਜਿਹਾ ਮੁੰਡਾ ਚਾਹੀਦਾ ਮੇਰਾ ਇਹੋ ਜਿਹੇ ਮੁੰਡੇ ਨਾਲ ਵਿਆਹ ਹੋਣਾ ਚਾਹੀਦਾ ਆਪਣੇ ਵੀ ਜ਼ਿੰਦਗੀ ਦੇ 100 ਸੁਪਨੇ ਹੁੰਦੇ ਨੇ ਜਦੋਂ ਆਪਾਂ ਕੁਆਰੇ ਹੁੰਦੇ ਹਾਂ ਹੈ ਨਾ ਮੇਰੇ ਵੀ ਬਹੁਤ ਤਰ੍ਹਾਂ ਦੇ ਸੁਪਨੇ ਹੈਗੇ ਸੀ ਵੀ ਮੈਂ ਇਹੋ ਜਿਹੀ ਕੁੜੀ ਨਾਲ ਵਿਆਹ ਕਰੂੰਗਾ ਮੇਰੀ ਘਰ ਵਾਲੀ ਇਹੀ ਜਿਹੀ ਹੋ ਉਹਦੇ 'ਚ ਆਹ ਗੁਣ ਹੋਣਗੇ ਹੈ ਨਾ ਉਹਦੇ 'ਚ ਆਹ ਕੁਛ ਹੋਊਗਾ ਤੇਰਾ ਵੀ ਕੋਈ ਅਜਿਹਾ ਸੁਪਨਾ ਹੋਊਗਾ ਜਾਂ ਤੈਨੂੰ ਬਚਪਨ 'ਚ ਕਿਸੇ ਨਾਲ ਪਿਆਰ ਹੋਇਆ ਹੋਵੇ ਜਾਂ 10ਵੀਂ 12ਵੀਂ 'ਚ ਪੜ੍ਹਦੀ ਨੂੰ ਜਾਂ ਕਾਲਜ 'ਚ ਪੜ੍ਹਦੀ ਨੂੰ ਆਪਣੇ ਜਿਹੜਾ ਕੋਈ ਪਰਦਾ ਤੂੰ ਮੈਨੂੰ ਸਾਰੀ ਗੱਲ ਦੱਸ ਦੇ ਜੇ ਹੈਗਾ ਮੈਂ ਬਸ ਇਹ ਤੇਰੇ ਨਾਲ ਵਾਅਦਾ ਕਰਦਾ ਕਿ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਠੀਕ ਆ ਹਾਂ ਆਪਾਂ ਹੁਣ ਦੋਵੇਂ ਜੀਵਨ ਸਾਥੀਆਂ ਅਤੇ ਇੱਕ ਦੂਜੇ ਨੇ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਚਾਹੀਦੀਆਂ ਆਪਾਂ ਨੂੰ ਇੱਕ ਦੂਜੇ ਨਾਲ ਕਿਉਂਕਿ ਆਪਾਂ ਨੂੰ ਇੱਕ ਦੂਜੇ 'ਤੇ ਬਹੁਤ ਸਾਰਾ ਵਿਸ਼ਵਾਸ ਬਣ ਜਾਵੇ ਅਤੇ ਕਦੇ ਵੀ ਆਪਣੇ ਵਿੱਚ ਕੋਈ ਵੀ ਵਿਤਕਰਾ ਨਾ ਆਵੇ ਹੈ ਨਾ ਕੋਈ ਵੀ ਆਪਣੇ ਰਿਸ਼ਤੇ ਤਰੇੜ ਨਾ ਪਵੇ ਇਸ ਕਰਕੇ ਅੱਜ ਆਪਾਂ ਇੱਕ ਦੂਜੇ ਤੋਂ ਕੋਈ ਪਰਦਾ ਨਹੀਂ ਰੱਖਣਾ ਠੀਕ ਆ ਹਾਂਜੀ ਚੱਲ ਦੱਸ ਫਿਰ ਕੋਈ ਇਹੋ ਜਿਹੀ ਗੱਲ ਤੇਰੀ ਜ਼ਿੰਦਗੀ 'ਚ ਬੀਤੀ ਹੈ ਕੋਈ ਹੈਗਾ ਸੀ ਮੇਰਾ ਕੋਈ ਸੁਪਨਾ ਚੱਲ ਖੁੱਲ੍ਹ ਕੇ ਦੱਸ ਦੇ ਕੋਈ ਨਾ ਆਪਦੀ ਸਾਰੀ ਕਹਾਣੀ ਸੁਣਾ ਮੈਨੂੰ ਜਿਹਨੂੰ ਮੈਂ ਬਹੁਤ ਪਿਆਰ ਕਰਦੀ ਸੀ ਮੁੰਡਾ ਸੀ ਤੇਰੀ ਜ਼ਿੰਦਗੀ 'ਚ ਹਾਂਜੀ ਜਦੋਂ ਮੈਂ ਕਾਲਜ ਪੜ੍ਹਦੀ ਹੁੰਦੀ ਸੀ ਹਾਂ ਤਾਂ ਮੈਨੂੰ ਇੱਕ ਮੁੰਡੇ ਨਾਲ ਬਹੁਤ ਪਿਆਰ ਹੋਇਆ ਚੱਲ ਉਹਦੀ ਸਾਰੀ ਕਹਾਣੀ ਮੈਨੂੰ ਡਿਟੇਲ 'ਚ ਦੱਸ ਮੈਂ ਸੁਣਨਾ ਚਾਹੁੰਦਾ ਤੇਰੇ ਪਿਆਰ ਬਾਰੇ ਵੀ ਸਾਰੀ ਕਹਾਣੀ ਐਵੇਂ ਸੀ ਹਾਂ ਵੀ ਪੁਰਜਾ ਸਿਰੇ ਦਾ ਯਾਰ ਇਹਨੂੰ ਪੱਟਣਾ ਪਊਗਾ ਆਪਣੇ ਕਾਲਜ ਦੀ ਨਾਲੇ ਪੁਰਜਾ ਓਹੋ ਕੀ ਹੋ ਗਿਆ ਜੀ ਸੱਟ ਤਾਂ ਨਹੀਂ ਲੱਗੀ ਕਿਤੇ ਕੁਝ ਨਹੀਂ ਉਹ ਬਸ ਨਾ ਪੈਰ ਮੁੱਚ ਗਿਆ ਸੀ ਮਾੜਾ ਦੇਖ ਕੇ ਚੱਲਿਆ ਕਰੋ ਨਾਜ਼ੁਕ ਸਰੀਰ ਹੈ ਹਾਂਜੀ ਠੀਕ ਆ ਮੈਂ ਚਲੋ ਆ ਜਾਓ ਮਾੜਾ ਜਿਹਾ ਇੱਧਰ ਬੈਠ ਜਾਓ ਆਰਾਮ ਕਰ ਲਓ 10 ਮਿੰਟ ਨਹੀਂ ਕੋਈ ਨਹੀਂ ਮੈਂ ਠੀਕ ਆ ਮੈਂ ਘਰੇ ਚੱਲਦੀ ਹਾਂ ਮੈਂ ਲੇਟ ਹੋ ਰਹੀ ਸੀ ਚਲੋ ਕੋਈ ਨਾ ਥੈਂਕ ਯੂ ਸੋ ਮਚ ਉਹ ਥੈਂਕ ਯੂ ਨੂੰ ਕੀ ਆ ਆਪਣੇ ਆਪਣੇ ਦੇ ਕੰਮ ਆਉਂਦੇ ਹੁੰਦੇ ਆਪਣੇ ਮੈਂ ਕੁਝ ਸਮਝ ਹੀ ਨਹੀਂ ਉਹ ਆਪਾਂ ਇੱਕੋ ਕਾਲਜ ਤਾਂ ਪੜ੍ਹਦੇ ਹਾਂ ਪੱਟਣਾ ਪਊਗਾ ਪਰ ਜਾ
ਸਹੀ ਹਿਸਾਬ ਚਾਹੂ ਗੱਲ। ਚੱਲ ਕਾਲਜ 'ਚ ਦੇਖਦੇ ਹਾਂ ਫਿਰ। ਤਾਂ ਬੁਖੀ ਮੁੰਡਾ ਉਹ ਕੀ ਹਾਲ ਹੈ ਹੋਰ ਬੋਲੋ। ਵਧੀਆ ਵਧੀਆ, ਤੁਸੀਂ ਦੱਸੋ ਰਾਣਾ ਸਾਹਿਬ। ਵਧੀਆ, ਤੁਸੀਂ ਦੱਸੋ ਕਾਲਜ ਚੱਲੇ। ਹੋਰ ਮੈਂ ਕਾਲਜ ਚੱਲੀ ਸੀ, ਤੁਸੀਂ ਨਹੀਂ ਆਉਣਾ ਅੱਜ? ਨਹੀਂ ਅੱਜ ਮੈਂ ਨਹੀਂ ਆਉਣਾ, ਮੈਨੂੰ ਤਾਂ ਕੰਮ ਸੀ। ਅੱਛਾ, ਕਿਉਂ ਕੀ ਗੱਲ ਹੋ ਗਈ? ਬਸ ਜ਼ਰੂਰੀ ਕੰਮ ਹੈ ਕੋਈ ਮੈਨੂੰ ਬਾਜ਼ਾਰ 'ਚ। ਅੱਛਾ ਚਲੋ ਠੀਕ ਆ। ਚਲ ਐਂ ਦੱਸ ਦੀ ਮੈਨੂੰ ਅੱਜ ਵੀ ਕੀ ਕੰਮ ਕਾਰ ਕਰਾਂਗੇ ਸਕੂਲ 'ਚ ਕਾਲਜ 'ਚ। ਅੱਛਾ ਹਾਂ ਲੈਕਚਰ। ਚਲੋ ਮੈਂ ਤੁਹਾਨੂੰ ਦੱਸ ਦਾਂਗੀ ਵੀ ਅੱਜ ਕੀ ਕਰਵਾਇਆ, ਠੀਕ ਆ? ਤੁਹਾਡੇ ਨਾਲ ਦੇ ਫਰੈਂਡ ਤੋਂ ਮੈਂ ਪੁੱਛ ਕੇ ਤੁਹਾਨੂੰ ਦੱਸ ਦਾਂਗੀ, ਕਿਉਂਕਿ ਮੇਰੀ ਕਲਾਸ ਅਲੱਗ ਆ ਤੇ ਤੁਹਾਡੀ ਅਲੱਗ ਆ, ਹਨਾ? ਚਲੋ ਚਲ ਆਪਣਾ ਹੁਣ ਜਾਣ ਪਛਾਣ ਜੀ ਹੋ ਗਈ। ਹਾਂ ਹਾਂ ਇਹ ਤਾਂ ਹੈ, ਹੁਣ ਆਪਣੇ ਆਪਣੇ ਦੇ ਕੰਮ ਆਉਣਗੇ, ਹਨਾ? ਬੇਗਾਨੇ ਥੋੜੀ ਆ। ਚਲੋ ਤੁਸੀਂ ਵੀ ਆਪਣਾ ਕਹਿਣ ਲੱਗ ਗਏ ਹੁਣ ਤਾਂ, ਪਹਿਲਾਂ ਤਾਂ ਮੈਂ ਹੀ ਗੱਲਾਂ ਕਹਿੰਦਾ ਸੀ ਕਿ ਨਹੀਂ। ਚਲੋ ਠੀਕ ਹੈ, ਮੈਂ ਨਾ ਕਾਲਜ ਲਈ ਲੇਟ ਹੋ ਰਹੀ ਹਾਂ। ਵੈਸੇ ਮੈਂ ਇੱਕ ਗੱਲ ਕਹਿਣੀ ਸੀ ਤੁਹਾਨੂੰ। ਹਾਂਜੀ ਦੱਸੋ। ਚੱਲ ਛੱਡ ਪਰਾਂ, ਫਿਰ ਕੱਲ੍ਹ ਨੂੰ ਦੱਸੂਗਾ। ਨਹੀਂ ਦੱਸੋ। ਨਹੀਂ ਨਹੀਂ ਕੱਲ੍ਹ ਨੂੰ ਮੈਂ ਦੱਸੂਗਾ। ਚਲੋ ਚਲੋ ਠੀਕ ਆ, ਐਜ ਯੂਅਰ ਵਿਸ਼। ਓਕੇ ਬਾਏ। ਓਕੇ ਬਾਏ। ਕਿੱਥੇ ਰਹਿ ਗਿਆ ਰਾਣਾ ਸਾਹਿਬ? ਹਜੇ ਤੱਕ ਆਏ ਹੀ ਨਹੀਂ। ਕੱਲ੍ਹ ਤਾਂ ਮੈਨੂੰ ਕਿਹਾ ਸੀ ਵੀ ਇਸੇ ਥਾਂ 'ਤੇ ਮਿਲਾਂਗੇ, ਹਜੇ ਤੱਕ ਨਹੀਂ ਆਇਆ। ਦੱਸ, ਹੱਦ ਹੋ ਗਈ। ਲੈ ਉਹ ਆ ਗਿਆ। ਆਓ ਜੀ ਰਾਣਾ ਸਾਹਿਬ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ? ਠੀਕ ਠਾਕ। ਜਾਇਆ ਹੈ ਫਿਰ ਅੱਜ ਕਾਲਜ? ਹੈ ਮੈਂ ਕਿਹਾ ਅੱਜ ਤਾਂ ਜਾਏ ਆਉਂਦੇ ਆ ਫਿਰ। ਅੱਛਾ ਅੱਛਾ, ਕਿਹਦੀ ਵੇਟ ਕਰੀ ਜਾਂਦੇ ਹੋ ਰੇ ਖੜ ਕੇ? ਮੈਂ ਤਾਂ ਤੁਹਾਡੀ ਵੇਟ ਕਰਦੀ ਸੀਗੀ। ਅੱਛਾ ਜੀ, ਸਾਡੀ ਵੇਟ ਲੱਗੇ ਕਰਨ ਹੁਣ? ਹਾਂ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ ਦੱਸੋ, ਇੱਕ ਛੱਡ ਦੋ ਕਰੋ। ਮੈਂ ਨਾ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਅੱਛਾ ਜੀ, ਉਹ ਤਾਂ ਮੈਂ ਵੀ ਕਰਦਾ ਤੁਹਾਨੂੰ ਤਾਂ ਪਸੰਦ। ਅੱਛਾ ਜੀ, ਫਿਰ ਮੈਨੂੰ ਦੱਸਿਆ ਕਿਉਂ ਨਹੀਂ? ਉਹ ਕੰਮ ਲਈ ਦੱਸਿਆ ਨਹੀਂ ਕਰਦੇ, ਪਿਆਰ ਸਮਝ ਆ ਜਾਂਦਾ ਹੁੰਦਾ। ਇਹ ਤਾਂ ਗੱਲ ਸਹੀ ਹੈ। ਸੈਂਗੜਾ ਮੈਨੂੰ ਪਹਿਲਾਂ ਦੱਸੇ। ਲੈ ਮੈਂ ਅੱਜ ਦੱਸ ਤਾਂ ਦਿੱਤਾ। ਚਲੋ ਮੈਂ ਵੀ ਦੱਸਤਾ ਹੁਣ। ਮੈਂ ਵੀ ਤੁਹਾਡੇ ਨਾਲ ਕੱਲ੍ਹ ਗੱਲ ਕਰਨੀ ਸੀ, ਬਸ ਜੱਕ ਜੀ ਹੋ ਗਈ, ਮਾਂ ਚੱਲ ਕੀ ਕਰਾਂਗੇ। ਓਕੇ ਚਲੋ, ਤੁਸੀਂ ਮੈਨੂੰ ਨਾ ਆਪਦਾ ਫੋਨ ਨੰਬਰ ਦੇ ਦਿਓ, ਆਪਾਂ ਫੋਨ 'ਤੇ ਗੱਲਾਂ ਕਰਿਆ ਕਰਾਂਗੇ, ਠੀਕ ਆ? ਓਕੇ ਕਾਪੀ ਮੈਂ ਫੜ ਲੈਂਦੀ ਜੀ, ਤੁਸੀਂ ਔਖੇ ਹੋ ਰਹੇ ਹੋ। ਨਾ ਨਾ ਔਖੇ ਨਹੀਂ। ਹੈਲੋ, ਕੀ ਨਾਮ 'ਤੇ ਸੇਵ ਕਰਾਂ? ਬਸ ਉਹੀ ਆਪਣਾ ਰਾਣਾ ਸਾਹਿਬ। ਰਾਣਾ ਸਾਹਿਬ ਠੀਕ ਹੈ, ਮੈਂ ਸੇਵ ਕਰ ਲਿਆ। ਠੀਕ ਆ, ਚਲੋ ਓਕੇ, ਆਪਾਂ ਇਕੱਠੇ ਚੱਲਦੇ ਹਾਂ ਫਿਰ ਅੱਜ ਕਾਲਜ। ਹਾਂ ਕਾਲਜ ਚਲੋ। ਚਲੋ ਜੀ। ਹੋਰ ਸੁਣਾ? ਵਧੀਆ, ਤੁਸੀਂ ਦੱਸੋ ਹੋਰ ਘਰ ਪਰਿਵਾਰ? ਸਭ ਵਧੀਆ। ਅੱਛਾ ਚਲੋ ਵਧੀਆ। ਬਸ ਮੇਰੀ ਇਹੀ ਕਹਾਣੀ ਸੀ, ਉਸ ਤੋਂ ਬਾਅਦ ਮੇਰਾ ਤੁਹਾਡੇ ਨਾਲ ਰਿਸ਼ਤਾ ਕਰ ਦਿੱਤਾ ਗਿਆ। ਹੌਲੀ ਹੌਲੀ ਆਪਣੀ ਫੋਨ 'ਤੇ ਗੱਲ ਹੋਣ ਲੱਗ ਗਈ, ਬਸ ਫਿਰ ਪਤਾ ਹੀ ਨਹੀਂ ਲੱਗਾ ਕਦੋਂ ਤੁਹਾਡੇ ਨਾਲ ਇੰਨਾ ਪਿਆਰ ਹੋ ਗਿਆ। ਉਸ ਦਿਨ ਤੋਂ ਬਾਅਦ ਤੂੰ ਦੁਬਾਰਾ ਹੀ ਨਹੀਂ ਮਿਲੀ ਉਸ ਮੁੰਡੇ ਨੂੰ ਕਦੇ? ਮੈਂ ਦੁਬਾਰਾ ਨਹੀਂ ਮਿਲੀ ਉਸ ਮੁੰਡੇ ਨੂੰ। ਹੋਰ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਉਦੋਂ ਕੁਛ ਕੀਤਾ ਸੀ ਜਾਂ ਉਹਨੂੰ ਕਿਤੇ ਬਾਹਰ ਅੰਦਰ ਮਿਲੀ ਹੋਵੇ, ਹੈ ਨਾ? ਕੀ ਮਤਲਬ ਹੈ ਤੁਹਾਡਾ, ਕੀ ਕਹਿ ਰਹੇ ਹੋ ਤੁਸੀਂ? ਬਸ ਕੁਛ ਨਹੀਂ, ਮੈਂ ਤਾਂ ਕਹਿਣਾ ਵੀ ਉਸ ਦਿਨ ਤੋਂ ਬਾਅਦ ਵੀ ਤੁਸੀਂ ਮਿਲੇ ਹੋ ਜਾਂ ਤੁਹਾਡਾ ਕੋਈ ਹੋਰ ਆਪਸ ਵਿੱਚ ਰਿਲੇਸ਼ਨ ਰਿਹਾ ਹੋਵੇ ਤੋਂ ਬਗੈਰ, ਪਿਆਰ ਤੋਂ ਬਗੈਰ। ਇੱਦਾਂ ਦਾ ਕੁਛ ਨਹੀਂ ਹੋਇਆ। ਬਸ ਤੁਸੀਂ ਮੇਰੀ ਕਹਾਣੀ ਤਾਂ ਸੁਣ ਲਈ, ਆਪਣੀ ਕਹਾਣੀ ਬਾਰੇ ਵੀ ਦੱਸੋ। ਬਸ ਮੇਰੀ ਕੋਈ ਕਹਾਣੀ ਨਹੀਂ, ਬਸ ਮੈਂ ਤਾਂ ਐਮ ਏ ਤੋਂ ਬਾਅਦ ਖੇਤੀ ਕਰਨ ਲੱਗ ਗਿਆ ਸੀ, ਅਤੇ ਸਾਡੇ ਖੇਤੀਕਾਰਾਂ ਨੂੰ ਕਿਹੜੇ ਪਿਆਰ ਹੁੰਦੇ ਨੇ, ਅਸੀਂ ਤਾਂ ਖੇਤਾਂ ਦੇ ਰਾਜ ਹਾਂ, ਖੇਤਾਂ 'ਚ ਰਹਿਣੇ ਹਾਂ, ਅਤੇ ਬਸ ਸਾਡੀ ਤਾਂ ਇਹੀ ਖੇਤਾਂ 'ਚ ਹੀ ਜ਼ਿੰਦਗੀ ਲੰਘ ਜਾਂਦੀ ਆ। ਬਾਹਲੀ ਗਰਮੀ ਹੋਈ ਪਈ। ਬਾਪੂ ਜੀ ਸਤਿ ਸ਼੍ਰੀ ਅਕਾਲ। ਉੱਠੋ ਜੀ ਚਾਹ ਪੀ ਲਓ।
ਕੋਈ ਨਾ ਰੱਖ ਦੇ ਤੇ ਮੈਂ ਕੋਈ ਪੀਰੂਗਾ। ਕੀ ਗੱਲ, ਤੁਸੀਂ ਉਦਾਸ ਉਦਾਸ ਜੇ ਲੱਗ ਰਹੇ ਹੋ, ਤੁਹਾਡੀ ਤਬੀਅਤ ਤਾਂ ਠੀਕ ਹੈ? ਹਾਂ ਹਾਂ ਮੈਂ ਠੀਕ ਹਾਂ, ਤੂੰ ਇਹ ਕੰਮ ਕਾਰ ਕਰ ਲਾ ਉਹ ਰੱਖ ਦੇ ਮੈਂ ਆਪੇ ਪੀਰੂਗਾ, ਠੀਕ ਆ? ਆਲੂ ਚਾ ਜਾ ਕੰਮ ਕਾਰ ਕਰ ਲਾ ਬਾਹਰ ਜਾ ਕੇ, ਤੂੰ ਕਰ ਲੈਂਦੀ ਹਾਂ ਮੈਂ ਜਾ। ਗੱਲ ਸੁਣੋ, ਮੈਂ ਪਿੰਡ ਦੁਕਾਨ 'ਤੇ ਜਾ ਕੇ ਆਉਣਾ, ਚੰਗਾ? ਅੱਛਾ ਠੀਕ ਹੈ ਜੀ, ਮੇਰੀ ਗੱਲ ਸੁਣੋ, ਰੋਟੀ ਮੈਂ ਬਣਾ ਦਿੰਦੀ ਹਾਂ, ਖਾ ਕੇ ਜਾਇਓ, ਭੁੱਖੇ ਨਹੀਂ ਜਾਣਾ। ਬਸ ਬਸ ਤੂੰ ਆਪਦੀ ਖਾ ਲਈ, ਮੈਨੂੰ ਭੁੱਖ ਨਹੀਂ ਹੈਗੀ। ਐਂ ਕਰ, ਅੰਦਰ ਮੇਰਾ ਬਟੂਆ ਪਿਆ ਜਾ, ਚੱਕ ਕੇ ਲਿਆ। ਮੈਂ ਚੱਕ ਕੇ ਤੇਰਾ ਬਿੱਡਾਂ ਦੇ ਦਰਵਾਜ਼ੇ 'ਚ ਪਿਆ, ਲਿਆ ਕੇ ਦੇ ਜਲਦੀ। बस गेट नहीं खोलता, तेरी जगह इथे है, ठीक है? अंदर रह चुप करके, जिन्ना टाइम मैं आउंदा नहीं, समझ आ गई तेनू? ले आ की मतलब है? मतलब मैं तेनू बाद च दसूंगा, मैं तेरे ते विश्वास नहीं कर सकता, ठीक है? तेनू बारे कल्ली नहीं छड़ सकता, बापू भी घरे नहीं हैगा। मेरा कसूर ता दस दो, गल की है, मेनू गल दसोगे ताही मैं कुछ कहांगी। कसूर तेरा जो हैगा मेनू पतागा, बस मैं कुछ नहीं सुनना, मैं जाना, ठीक है? समझ आ गई, अंदर रह उना टाइम। पर मेरी गल ता सुन, ਮੇਰਾ ਕਸੂਰ ਤਾਂ ਦੱਸ ਦਿਓ, ਗੱਲ ਕੀ ਹੈ? ਜਦੋਂ ਤੱਕ ਤੁਸੀਂ ਮੈਨੂੰ ਗੱਲ ਨਹੀਂ ਦੱਸੋਗੇ ਫਿਰ ਮੈਂ ਕੀ ਕਰਾਂ, ਦੱਸੋ ਤਾਂ ਸਹੀ। ਤੁਸੀਂ ਐ ਨਾ ਕਰੋ ਪਲੀਜ਼, ਜੋ ਵੀ ਮੇਥੋਂ ਗਲਤੀ ਹੋਈ ਹੈ ਤੁਸੀਂ ਮੈਨੂੰ ਗਲਤੀ ਦੱਸ ਦਿਓ, ਮੈਂ ਮਾਫ਼ੀ ਮੰਗ ਲਾਂਗੀ, ਪਰ ਤੁਸੀਂ ਮੇਰੇ ਨਾਲ ਐ ਨਾ ਕਰੋ। ਖੋਲੋ ਦਰਵਾਜ਼ਾ। ਮੇਰਾ ਕਸੂਰ ਤਾਂ ਦੱਸ ਦੋ, ਇੰਨਾ ਟਾਈਮ ਹੋ ਗਿਆ ਹਜੇ ਤੱਕ ਆਏ ਹੀ ਨਹੀਂ, ਮੇਰਾ ਉਹਦੇ ਸਾਹ ਘੁੱਟ ਰਿਹਾ। ਤੁਸੀਂ ਆ ਗਏ, ਤੁਸੀਂ ਮੈਨੂੰ ਕਮਰੇ ਅੰਦਰ ਕਿਉਂ ਬੰਦ ਕਰ ਰੱਖਿਆ ਸੀ? ਹੋਰ ਤੈਨੂੰ ਦੱਸ ਕਿੱਥੇ ਕਰਦਾ, ਕਮਰੇ ਅੰਦਰ ਹੀ ਬੰਦ ਕਰਨਾ ਸੀ? ਇੱਦਾਂ ਦੀ ਕੀ ਗਲਤੀ ਹੋ ਗਈ ਮੇਰੇ ਤੋਂ ਜਿਹੜਾ ਤੁਸੀਂ ਮੇਰੇ ਨਾਲ ਇੱਦਾਂ ਕਰੀ ਜਾਂਦੇ ਹੋ? ਨਾ ਗਲਤੀ ਤੈਨੂੰ ਪਤਾ ਨਹੀਂ ਹੈ, ਮੈਨੂੰ ਕੁਛ ਨਹੀਂ ਹੈ। ਚਲ ਜਾ ਕੇ ਰੋਟੀ ਲਾ ਜਾ। ਮਰ ਤੁਸੀਂ ਮੇਰੇ ਨਾਲ ਐਵੇਂ ਕਿਉਂ ਕਰ ਰਹੇ ਹੋ? ਮੇਰੀ ਗਲਤੀ ਦਾ ਦੱਸ ਦਿਓ, ਜਾਨਵਰਾਂ ਵਾਂਗੂ ਤੁਸੀਂ ਮੇਰੇ ਨਾਲ ਵਿਵਹਾਰ ਕਰ ਰਹੇ ਹੋ। ਗਲਤੀ ਤੇਰੇ ਨਾਲ ਵੱਡੀ ਕੌਣ ਕਰੂ, ਚਲ ਜਾ ਕੇ ਰੋਟੀ ਲਾ। ਸਭ ਤੁਰਿਆ ਪੂਰੇ ਬੈਠ ਮਿਲ ਵੇ। ਹਾਂਜੀ ਬਾਪੂ ਜੀ। ਕਦੇ ਆਰਾਮ ਵੀ ਕਰ ਲਿਆ ਕਰ, ਤੂੰ ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਹੈ, ਐਂ ਦੱਸ ਇੰਨੀ ਗਰਮੀ ਹੋ ਰਹੀ ਹੈ? ਬਾਪੂ ਜੀ ਘਰ ਦੇ ਕੰਮ ਕਾਰ ਤਾਂ ਕਰਨੇ ਹੀ ਨੇ। ਅੱਛਾ, ਪਹਿਲੇ ਮੈਂ ਕੱਪੜੇ ਧੋ ਕੇ ਆਈ ਸੀ, ਹੁਣ ਮੈਂ ਕਿਹਾ ਚੱਲ ਸਾਂਭਰ ਲਾਂ, ਫਿਰ ਇਸ ਤੋਂ ਬਾਅਦ ਪੋਚਾ ਲਾਉਣਾ, ਇਸ ਤੋਂ ਬਾਅਦ ਮੈਂ ਫ੍ਰੀ ਹਾਂ। ਐਂ ਨਾ ਗਰਮੀ ਬਹੁਤ ਹੋ ਰਹੀ ਹੈ, ਤੂੰ ਆਰਾਮ ਕਰ ਲਿਆ ਕਰ, ਹੋਰ ਕੰਮ ਕਰਕੇ, ਕੰਮ ਤਾਂ ਚੱਲਦੇ ਰਹਿੰਦੇ ਸਾਰਾ ਦਿਨ। ਬਾਪੂ ਜੀ ਫੋਨ ਆਇਆ, ਇੱਕ ਮਿੰਟ ਮੈਂ ਆਉਂਦੀ ਹਾਂ, ਦੇਖ ਲਵਾਂ ਕਿਹੜਾ ਫੋਨ। ਠੀਕ ਠੀਕ ਹੈ, ਜਾ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਸਭ ਵਧੀਆ, ਤੇ ਤੁਸੀਂ ਸੁਣਾਓ ਉਧਰ ਕਿੱਦਾਂ? ਮੰਮੀ ਠੀਕ ਨੇ? ਹੁਣ ਉਹਨਾਂ ਦੀ ਦਵਾਈ ਚੱਲਦੀ ਪਈ ਸੀ। ਅੱਛਾ ਅੱਛਾ, ਤੇ ਵੀਰਾ ਕਿੱਥੇ ਆ? ਅੱਛਾ ਖੇਤ ਗਏ ਸੀ। ਹਾਂਜੀ ਬਾਪੂ ਜੀ, ਉਰੇ ਤਾਂ ਸਭ ਠੀਕ ਠਾਕ ਆ। ਸੁਖੀ ਉਹ ਤਾਂ ਮੇਰਾ ਬਹੁਤ ਖਿਆਲ ਰੱਖਦੇ ਨੇ, ਮੈਨੂੰ ਬਹੁਤ ਖੁਸ਼ ਰੱਖਦੇ ਨੇ। ਹਾਂਜੀ ਹਾਂਜੀ ਹਾਂ। ਨਾ ਕੀ ਦੀਆਂ ਗੱਲਾਂ ਕਰੀ ਜਾਨੀਆਂ ਹੈ, ਪੜਾ ਇਧਰ। ਬਾਪੂ ਜੀ ਦਾ ਫੋਨ ਸੀਗਾ। ਮੈਨੂੰ ਪਤਾ ਕਿਹੜੇ ਬਾਪੂ ਦਾ ਫੋਨ ਆਉਂਦਾ, ਕਿਹਦੇ ਕਿਹਦੇ ਤੈਨੂੰ ਫੋਨ ਆਉਂਦੇ ਨੇ, ਨਾਲੇ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਮੇਰੇ ਫੋਨ ਤੋਂ ਗੱਲ ਕਰ ਲਿਆ ਕਰ, ਹੈ ਬਾਕੀ ਸਮਾਂ ਕੱਢ ਕੇ ਤੇਰਾ ਮੈਂ ਆਪਦੇ ਫੋਨ 'ਚ ਪਾਉਣਾ, ਫਿਰ ਮੈਨੂੰ ਪਤਾ ਲੱਗੂ ਤੈਨੂੰ ਕਿਹਦੇ ਕਿਹਦੇ ਫੋਨ ਆਉਂਦੇ ਨੇ, ਸਮਝ ਆ ਗਈ? ਤੁਸੀਂ ਨਾ ਜਿੱਦਾਂ ਦਾ ਸਮਝ ਰਹੇ ਨਾ ਉੱਦਾਂ ਦਾ ਕੁਛ ਵੀ ਨਹੀਂ ਹੈਗਾ, ਵਿਸ਼ਵਾਸ ਰੱਖੋ ਮੇਰੇ ਤੇ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਤਾਂ ਬਾਪੂ ਜੀ ਦਾ ਫੋਨ ਆਇਆ ਸੀ, ਉਹਨਾਂ ਨਾਲ ਹੀ ਗੱਲ ਕਰਦੀ ਪਈ ਸੀ। ਵਿਸ਼ਵਾਸ ਤੂੰ ਮੇਰੇ ਤੇ ਰੱਖ ਲਾ, ਮੇਰੇ ਫੋਨ ਤੇ ਗੱਲ ਕਰ ਲਿਆ ਕਰ, ਜਿਹਨੂੰ ਕਹੇਗੀ ਉਹਦੇ ਨਾਲ ਗੱਲ ਕਰਾ ਦੂੰਗਾ, ਪਰ ਮੈਨੂੰ ਪਤਾ ਤਾਂ ਲੱਗੇ ਹੈ ਮੇਰੇ ਫੋਨ 'ਚ ਤਾਂ ਨੰਬਰ ਆਵੇ ਵੀ ਕਿਹਦਾ ਨੰਬਰ ਆ ਰਿਹਾ ਕਿਹਦਾ ਜਾ ਰਿਹਾ ਹੈਗਾ। ਮੈਨੂੰ ਨਹੀਂ ਪਤਾ ਸੀ,
ਤੁਸੀਂ ਐਵੇਂ ਦੇ ਹੋ, ਤੁਹਾਡੀ ਸੋਚ ਇੰਨੀ ਗਿਰੀ ਹੋਈ ਹੈ। ਮੈਂ ਆਪਣੇ ਵੱਲੋਂ ਪੂਰੀ ਸਹੀ ਹਾਂ। ਬਸ ਤੂੰ ਬਾਲੀ ਪਕਾਈ ਨਾ ਮਾਰ, ਰਸੋਈ 'ਚ ਜਾ ਕੇ ਆਪਦਾ ਕੰਮ ਕਰ ਲੈ, ਠੀਕ ਆ? ਮੈਨੂੰ ਮੱਤਾ ਨਾ ਦੇ, ਮੈਂ ਤੈਨੂੰ ਬਹੁਤ ਸਮਝਦਾਰ ਹਾਂ, ਠੀਕ ਆ? ਜਿਹੜੇ ਸਕੂਲ 'ਚ ਤੂੰ ਪੜ੍ਹੀ ਆ ਨਾ, ਮੈਂ ਉੱਥੇ ਮਾਸਟਰ ਹੁੰਦਾ ਸੀ, ਸਮਝ ਆ ਗਈ? ਜਾ ਕਰ ਲਾ ਆਪਦਾ ਕੰਮ ਕਾਰ ਜਾ ਕੇ। ਬਾਲੀ ਮੱਤਾ ਅੱਜ ਤੋਂ ਬਾਅਦ ਮੈਨੂੰ ਦਿੱਤੀਆਂ ਨਾ, ਦੇਖ ਲਈ ਮੈਨੂੰ ਮੈਥੋਂ ਬੁਰਾ ਕੋਈ ਨਹੀਂ, ਸਮਝ ਆ ਗਈ ਤੈਨੂੰ? ਚੱਲ ਕਰ ਲਾ ਕੰਮ ਕਾਰ ਆਪਦੇ। ਨਾ ਤੂੰ ਕਿਹੜੇ ਯਾਰ ਬਾਰੇ ਸੋਚੀ ਜਾਂਦੇ ਇਕੱਲੀ ਬੈਠੀ ਇੱਥੇ? ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਇਹ ਤੈਨੂੰ ਸਮਝ ਨਹੀਂ ਆਉਂਦਾ ਹੈ? ਯਾਰ ਨਿਕਲ ਜਾ ਮੇਰੇ ਕੋਲੋਂ। ਤੁਸੀਂ ਮੈਨੂੰ ਹਰ ਰੋਜ਼ ਮਾਰਦੇ ਕੁੱਟਦੇ ਕਿਉਂ? ਕੀ ਕਸੂਰ ਹੈ ਮੇਰਾ, ਕੀ ਗਲਤੀ? ਤੈਨੂੰ ਪਤਾ ਨਹੀਂ ਤੇਰਾ ਕੀ ਹੈ? ਯਾਰ ਮੇਰੇ ਕੋਲੋਂ ਨਹੀਂ, ਮੈਂ ਤੇਰੇ ਹੱਥੋਂ ਮਾਰੀ ਜਾਏ ਪਖੰਡ ਚ ਨਾ ਕਰ, ਸਮਝ ਆ ਗਈ ਤੈਨੂੰ? ਘਰੋਂ ਨਿਕਲ ਜਾ। ਮੈਨੂੰ ਪਤਾ ਹੀ ਆ ਤੂੰ ਕੀ ਲੱਛਣ ਕਰਕੇ ਆਈ ਹੋਈ ਆ। ਮੈਥੋਂ ਇਹ ਨਾ ਹੋਵੇ ਕਿ ਮੇਰੇ ਹੱਥੋਂ ਮਾਰੀ ਜਾਵੇ, ਸਿੱਧੀ ਹੋ ਕੇ ਮੇਰੇ ਘਰੋਂ ਨਿਕਲ ਜਾ। ਐਵੇਂ ਦਾ ਕੁਛ ਵੀ ਨਹੀਂ ਹੈ, ਜਿੰਨਾ ਕੁਛ ਸੀਗਾ ਮੈਂ ਦੱਸਦਾ ਤੁਹਾਨੂੰ, ਇਦਾਂ ਦਾ ਕੁਛ ਵੀ ਨਹੀਂ ਹੋਇਆ ਸਾਡੇ ਵਿੱਚ। ਉਹ ਤੈਨੂੰ ਪਤਾ ਨਹੀਂ ਆਉਂਦੀ ਹੈ, ਬੰਦਿਆਂ ਨੂੰ ਸਮਝ ਲਿਆ ਕਰ। ਮੇਰਾ ਕਸੂਰ ਦੱਸ ਦੋ ਕੀ ਹੈ ਤੇਰਾ? ਤੈਨੂੰ ਪਤਾ ਨਹੀਂ ਹਜੇ ਕੀ ਕਸੂਰ ਆ? ਤੁਸੀਂ ਮੈਨੂੰ ਮਾਰ ਲਓ, ਕੁੱਟ ਲਓ, ਮੈਂ ਇਸ ਘਰ ਤੋਂ ਨਹੀਂ ਜਾਂਦੀ। ਉਹ ਜਾਣੀ ਪਊਗਾ, ਜਾ ਮੇਰੇ ਘਰੋਂ ਨਿਕਲ ਜਾ। ਤੈਨੂੰ ਨਹੀਂ ਪਤਾ ਕਿਉਂ ਕੁੱਟਦਾ, ਇਹਦਾ ਕੀ ਕਸੂਰ ਆ ਤੈਨੂੰ ਕੀ ਪਤਾ? ਤੂੰ ਤਾਂ ਇਹਦੇ ਬਾਰੇ ਕੁਛ ਵੀ ਨਹੀਂ ਜਾਣਦਾ। ਮੈਂ ਸਭ ਕੁਛ ਜਾਣਦਾ, ਸਾਰਾ ਦਿਨ ਇਹ ਘਰ ਦਾ ਕੰਮ ਕਰਦੀ ਆ, ਡੇਰਾ ਪਸ਼ੂਆਂ ਦਾ ਕੰਮ ਕਰਦੀ ਆ। ਦੱਸ ਘਰ ਦਾ ਕੰਮ ਕਰਦੀ ਆ ਫੇਰ ਕੀ ਆ, ਸਾਰੀਆਂ ਕਰਦੀਆਂ ਨੇ। ਤੈਨੂੰ ਨਹੀਂ ਪਤਾ ਕੀ ਕਰਕੇ ਆਈ ਆ, ਪਿੱਛੇ ਕੀ ਕੁਛ ਕੀਤਾ ਇਹਨੇ, ਤੂੰ ਇਹਦੇ ਬਾਰੇ ਕੀ ਜਾਣਦਾ? ਗਾ ਸਾਰਾ ਕੁਛ ਪਤਾ ਹੈ, ਕੀ ਗੱਲ ਹੈ? ਪਤਾ ਨਾ ਤੈਨੂੰ? ਤੂੰ ਐਂ ਕਰ, ਤੂੰ ਹੀ ਰੱਖ ਲੈ ਇਹਨੂੰ, ਮੈਂ ਜਾਂਦਾ ਘਰੋਂ। ਜੇ ਇੰਨੀ ਤੇਰੀ ਚੰਗੀ ਹੈ ਨਾ ਇਹਨੂੰ, ਤੁਸੀਂ ਦੋਨੇ ਹੀ ਰਹਿ ਲਓ, ਮੈਂ ਜਾਂਦਾ ਘਰੋਂ। ਪਾਪੂ ਜੀ ਸਾਡੇ ਤੇ ਇੱਦਾਂ ਦਾ ਕੁਛ ਵੀ ਨਹੀਂ ਸੀਗਾ ਜਿੱਦਾਂ ਇਹ ਗਲਤ ਸਮਝ ਰਹੇ ਨੇ। ਬੰਦੇ ਨੂੰ ਆਪਦੇ ਘਰ ਵਾਲੀ ਤੇ ਇੰਨਾ ਵੀ ਵਿਸ਼ਵਾਸ ਨਹੀਂ ਹੈ। ਜੇ ਸੱਚ ਦੱਸੋ ਤਾਂ ਉਹ ਮਾੜੀ ਹੈ। ਬਲ ਬਲਾ ਉਰੇ ਆ। ਹੁਣ ਮੈਥੋਂ ਕੀ ਕਸੂਰ ਹੋ ਗਿਆ? ਓਏ ਕਸੂਰ ਤਾਂ ਇੱਥੋਂ ਨਹੀਂ, ਕਸੂਰ ਤਾਂ ਮੈਥੋਂ ਹੋਇਆਗਾ। ਮੈਂ ਬੁਲਬੁਲ ਸਾਰੀ ਉਮਰ ਹੋ ਗਈ ਤੈਨੂੰ ਸਮਝ ਨਹੀਂ ਸਕਿਆ, ਪਰ ਹੁਣ ਮੈਨੂੰ ਸਮਝ ਆ ਗਈ। ਮੈਨੂੰ ਮਾਫ਼ ਕਰ ਦੇ, ਤੇਰਾ ਕੋਈ ਕਸੂਰ ਨਹੀਂ ਸੀ ਇਹਦੇ 'ਚ। ਮੈਂ ਤੈਨੂੰ ਬਹੁਤ ਸਾਰਾ ਕੁੱਟਿਆ, ਬਹੁਤ ਤੇਰੇ ਨਾਲ ਵਧੀਕੀਆਂ ਕੀਤੀਆਂ, ਪਰ ਹੁਣ ਮੈਨੂੰ ਸਮਝ ਆ ਗਈ ਅੱਗੇ ਤੋਂ ਤੇਰੇ ਨਾਲ ਅਜਿਹਾ ਕੁਛ ਨਹੀਂ ਹੋਊਗਾ। ਆਹ ਫਲ ਡਾਂਗ, ਜਿੰਨਾ ਮੈਨੂੰ ਮਾਰਨਾ ਤੂੰ ਮਾਰ ਲਾ। ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਆਪਣੇ ਘਰ ਵਾਲੇ 'ਤੇ ਇਹ ਨਹੀਂ ਕਰ ਸਕਦੀ। ਤੁਹਾਨੂੰ ਪਤਾ ਘਰ ਵਾਲੇ ਜਿੰਨਾ ਮਰਜ਼ੀ ਘਰ ਵਾਲੀ ਨੂੰ ਕੁੱਟ ਲੈਣ, ਪਰ ਉਹ ਕਦੇ ਵੀ ਘਰ ਵਾਲੇ 'ਤੇ ਹੱਥ ਨਹੀਂ ਚੁੱਕੂਗੀ। ਉਹਨੂੰ ਦੇਵਤਾ ਮੰਨਦੀਆਂ ਨੇ ਘਰ ਵਾਲੇ ਨੂੰ। ਮੈਂ ਇੱਦਾਂ ਦਾ ਕੁਛ ਨਹੀਂ ਕਰ ਸਕਦੀ। ਹਾਂ ਮੰਨਿਆ, ਮੈਥੋਂ ਗਲਤੀ ਹੋਈ ਸੀ, ਤੁਹਾਡਾ ਸ਼ੱਕ ਕਰਨਾ ਬਣਦਾ ਸੀ, ਪਰ ਤੁਹਾਡੀ ਗਲਤੀ ਇਹ ਸੀ ਕਿ ਤੁਸੀਂ ਮੈਨੂੰ ਬਿਨਾਂ ਕੁਝ ਜਾਣੇ ਮੈਨੂੰ ਇੰਨਾ ਕੁੱਟਿਆ। ਪਰ ਕੋਈ ਨਹੀਂ, ਹੁਣ ਤੁਹਾਨੂੰ ਸਮਝ ਆ ਗਈ ਨਾ, ਮੇਰੇ ਲਈ ਇੰਨਾ ਹੀ ਬਹੁਤ ਆ। ਬਸ ਤੈਨੂੰ ਵੀ ਹੁਣ ਸਮਝ ਆ ਗਈ ਨਾ ਸਾਰੀ, ਅੱਜ ਤੋਂ ਬਾਅਦ ਮੈਂ ਤੈਨੂੰ ਰਾਣੀ ਵਾਂਗੂ ਰੱਖੂੰਗਾ। ਮੈਨੂੰ ਮਾਫ਼ ਕਰ ਦੀ ਜਿਹੜੀ ਮੈਥੋਂ ਗਲਤੀ ਹੋ ਗਈ, ਠੀਕ ਆ? ਅੱਜ ਤੋਂ ਬਾਅਦ ਆਪਾਂ ਪਿਆਰ ਨਾਲ ਰਹਾਂਗੇ ਅਤੇ ਸਾਰੀ ਜ਼ਿੰਦਗੀ ਆਪਾਂ ਐਸ਼ੋ ਆਰਾਮ ਦੀ ਜ਼ਿੰਦਗੀ ਜੀਵਾਂਗੇ। ਚਲੋ ਠੀਕ ਆ, ਹੁਣ ਚਲੋ ਅੱਜ ਤੁਹਾਡੇ ਲਈ ਚਾਹ ਬਣਾ ਦਾ ਮੈਂ। ਚਲ ਆਪਾਂ ਇਕੱਠੇ ਬਹਿ ਕੇ ਪੀਵਾਂਗੇ। ਠੀਕ ਆ। ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਇਹੀ ਹੈ ਕਿ ਵਿਆਹ ਤੋਂ ਬਾਅਦ ਪਤੀ ਜਾਂ ਪਤਨੀ ਵੱਲੋਂ ਉਸਦੇ ਜੀਵਨ ਸਾਥੀ ਨੂੰ ਉਸਦੇ ਬੀਤੇ ਸਮੇਂ ਵਿੱਚ ਕਿਸੇ ਵੀ ਮੁੰਡੇ ਜਾਂ ਕੁੜੀ ਨਾ ਰਹੇ ਕਿਸੇ ਵੀ ਰਿਸ਼ਤੇ ਬਾਰੇ ਪੁੱਛਣਾ ਜਾਂ ਦੱਸਣਾ ਬਿਲਕੁਲ ਗਲਤ ਹੈ, ਕਿਉਂਕਿ ਇਸ ਬਾਰੇ ਜਾਣ ਕੇ ਉਹਨਾਂ ਦੇ ਸੰਬੰਧਾਂ ਵਿੱਚ ਦਰਾੜ ਆ ਸਕਦੀ ਹੈ। ਵਿਆਹ ਤੋਂ ਪਹਿਲਾਂ ਕੋਈ ਵੀ ਵਿਅਕਤੀ ਕੁਝ ਵੀ ਕਰ ਸਕਦਾ ਹੈ, ਕਿਉਂਕਿ ਉਸਦੀ ਆਪਣੀ ਉਹ ਆਜ਼ਾਦ ਜ਼ਿੰਦਗੀ ਹੁੰਦੀ ਹੈ। ਬਸ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਵਿਆਹ ਤੋਂ ਬਾਅਦ ਅਜਿਹਾ ਕੋਈ ਕੰਮ ਨਾ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਸੰਬੰਧਾਂ ਵਿੱਚ ਕਿਸੇ ਪ੍ਰਕਾਰ ਦੀ ਦਰਾਰ ਨਾ ਆ ਸਕੇ ਅਤੇ ਉਹਨਾਂ ਦਾ ਆਪਸੀ ਪਿਆਰ ਗੂੜਾ ਬਣਿਆ ਰਹੇ। ਬਸ ਭੂਤਕਾਲ ਨੂੰ
ਭੁੱਲ ਕੇ ਆਪਣੇ ਭਵਿੱਖਕਾਲ ਬਾਰੇ ਸੋਚਣਾ ਹੀ ਸਮਝਦਾਰੀ ਦਾ ਕੰਮ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਦੋਸਤੋ ਹੁਣ ਵਾਰੀ ਉਹਨਾਂ ਵੀਰਾਂ ਅਤੇ ਭੈਣਾਂ ਦੇ ਨਾਮ ਬੋਲਣ ਦੀ ਜਿਨ੍ਹਾਂ ਨੇ ਆਪਣੇ ਪਿਛਲੇ ਵੀਡੀਓ ਉੱਤੇ ਕਮੈਂਟ ਕੀਤੇ ਸੀ। ਤੋ ਦੋਸਤੋ ਸਭ ਤੋਂ ਪਹਿਲਾਂ ਕਮੈਂਟ ਆਇਆ ਹੋਇਆ ਆਪਣੇ ਕੋਲੇ ਪਾਲ ਖਹਿਰਾ ਜੀ ਪਿੰਡ ਚੂਸਲੇਬਾਦ ਤਹਿਸੀਲ ਪੱਟੀ ਜ਼ਿਲ੍ਹਾ ਤਰਨ ਤਾਰਨ ਜਗਮਿੱਤਰ ਢੀਂਡ ਸਾਹਿਬ ਪਿੰਡ ਰਾਜਪੁਰ ਜ਼ਿਲ੍ਹਾ ਮਲੇਰਕੋਟਲਾ ਗਰਜੋਰ ਢੀਂਡ ਸਾਹਿਬ ਵੈਨਕੂਵਰ ਕਨੇਡਾ ਅੰਮ੍ਰਿਤ ਭੰਗੂ ਭਾਈ ਕੀ ਪਿਛੌਰ ਜ਼ਿਲ੍ਹਾ ਸੰਗਰੂਰ ਮਨਦੀਪ ਗਰਚਾ ਜੀ ਪਿੰਡ ਕਹਾੜਾ ਜ਼ਿਲ੍ਹਾ ਲੁਧਿਆਣਾ ਨਰਮਨ ਮਨਜੋਤ ਜੀ ਸਮਾਣਾ ਜ਼ਿਲ੍ਹਾ ਪਟਿਆਲਾ ਤੋਂ ਮਿਆਨ ਮਜੀਦ ਜੀ ਹਰਜਾਨਾ ਸ਼ਹਿਰ ਜ਼ਿਲ੍ਹਾ ਟੋਭਾ ਟੇਕ ਸਿੰਘ ਵਾਲਾ ਪੰਜਾਬ ਪਾਕਿਸਤਾਨ ਤੋਂ ਜਗਦੇਵ ਰਾਜ ਅਤੇ ਜੋਤੀ ਜੀ ਪ੍ਰਦੀਪ ਚਾਂਦੀ ਜੀ ਡਾਕਟਰ ਬਲਜਿੰਦਰ ਅਟਵਾਲ ਜੀ ਪਿੰਡ ਉਮਰਵਾਲ ਬਿੱਲਾ ਜਲੰਧਰ ਜਸਪਾਲ ਰੰਧਾਵਾ ਜੀ ਦੀਪਕ ਮਾਨਕੂ ਜੀ ਨਵੀਂ ਦਿੱਲੀ ਤੋਂ ਰਜੌਰੀ ਗਾਰਡਨ ਤੋਂ ਕਾਲਾ ਪੇਂਟਰ ਪਿੰਡ ਢੀਂਡਸਾ ਜ਼ਿਲ੍ਹਾ ਸੰਗਰੂਰ ਪਰਮਜੀਤ ਸਿੰਘ ਅੰਮ੍ਰਿਤ ਕਲਿਆਣ ਜੀ ਪਿੰਡ ਮੰਡ ਜ਼ਿਲ੍ਹਾ ਗੁਰਦਾਸਪੁਰ ਅਸਰਫ ਸ਼ੱਕੀ ਜੀ ਚੀਚਾ ਬਤਨੀ ਪਾਕਿਸਤਾਨ ਤੋਂ ਅਮਰਜੀਤ ਸਿੰਘ ਜੀ ਕਿਰਨਜੀਤ ਸਿੰਘ ਜੀ ਸੂਫੀਆ ਬੀ ਕੇ ਸ਼ਰਮਾ ਜੀ ਅੰਬਾਲਾ ਸ਼ਹਿਰ ਤੋਂ ਪ੍ਰਦੀਪ ਸਿੰਘ ਜੀ ਹਾਰਸੀ ਪਿੰਡ ਗੜਸ਼ੰਕਰ ਤੋਂ ਨਿੱਪੂ ਮਲੋਟ ਵਾਲਾ ਰਾਣੀ ਬਾਠ ਪਿੰਡ ਨੁਰੰਗ ਸਿੰਘ ਵਾਲਾ ਫਿਰੋਜ਼ਪੁਰ ਹਰਿੰਦਰ ਸਿੰਘ ਜੀ ਯੂ ਐੱਸ ਏ। ਸੋ ਦੋਸਤੋ ਅੱਜ ਤੱਕ ਇਹਨਾਂ ਦੇ ਕਮੈਂਟ ਆ ਗਏ। ਅੱਜ ਦੁਪਹਿਰ ਦੇ 1:30 ਵੱਜ ਚੁੱਕੇ ਨੇ ਅਤੇ 5 ਸਤੰਬਰ ਹੋ ਚੁੱਕਿਆ ਅਤੇ ਦਿਨ ਹੈਗਾ ਸੋਮਵਾਰ। ਇਹ ਟਾਈਮ ਤੱਕ ਜਿਹੜੇ ਵੀਰਾਂ ਅਤੇ ਭੈਣਾਂ ਨੇ ਆਪਣੇ ਪਿਛਲੇ ਵੀਡੀਓ 'ਤੇ ਕਮੈਂਟ ਕਰ ਦਿੱਤੇ ਸੀ ਉਹਨਾਂ ਸਾਰੀ ਵੀਰਾਂ ਅਤੇ ਭੈਣਾਂ ਦੇ ਆਪਾਂ ਨਾਮ ਬੋਲਤੇ। ਅਤੇ ਦੋਸਤੋ ਨਵੇਂ ਨਵੇਂ ਵੀਡੀਓ ਆਪਣੇ ਆਉਂਦੇ ਰਹਿੰਦੇ ਅਤੇ ਆਪਣਾ ਦੂਸਰਾ ਚੈਨਲ ਆ ਧਾਲੀਵਾਲ ਮੂਵੀਜ਼, ਉਹਨਾਂ 'ਤੇ ਵੀ ਆਪਾਂ ਨਵੇਂ ਨਵੇਂ ਵੀਡੀਓ ਉਹ ਚੈਨਲ 'ਤੇ ਵੀ ਪਾਉਂਦੇ ਰਹਿੰਦੇ ਹਾਂ। ਅਤੇ ਦੋਸਤੋ ਉਹਨੂੰ ਵੀ ਚੈਨਲ ਨੂੰ ਜਾ ਕੇ ਧਾਲੀਵਾਲ ਮੂਵੀਜ਼ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਨਵੇਂ ਨਵੇਂ ਤੁਹਾਨੂੰ ਵੀਡੀਓ ਉਹ ਚੈਨਲ 'ਤੇ ਵੀ ਮਿਲਦੇ ਰਹਿਣ। ਇੱਥੇ ਵੀ ਨਵੇਂ ਨਵੇਂ ਮਾਡਲਾਂ ਨਾਲ ਨਵੇਂ ਨਵੇਂ ਵਿਸ਼ਿਆਂ 'ਤੇ ਆਪਣੇ ਵੀਡੀਓ ਆਉਂਦੇ ਰਹਿਣਗੇ। ਬਾਕੀ ਦੋਸਤੋ ਕਦੇ ਵੀ ਥੰਬਨੇਲ 'ਤੇ ਨਾ ਜਾਇਆ ਕਰੋ, ਉੱਪਰ ਚਾਹੇ ਕੁਛ ਵੀ ਲਿਖਿਆ ਆਪਣਾ ਵੀਡੀਓ ਵਿੱਚ ਵਧੀਆ ਹੁੰਦਾ ਸੱਭਿਆਚਾਰਕ ਹੁੰਦਾ ਉੱਪਰ ਸਾਨੂੰ ਲਿਖਣਾ ਪੈਂਦਾ ਕਿਉਂਕਿ ਉਹ ਯੂਟਿਊਬ ਦਾ ਕੋਈ ਸਿਸਟਮ ਆ ਹੈ ਨਾ, ਕਲਿੱਕ ਥਰੂ ਰੇਟ ਉਹਦੇ ਨਾਲ ਜ਼ਿਆਦਾ ਮਿਲ ਜਾਂਦੀ ਹੈ ਅਤੇ ਉਹਦੇ ਨਾਲ ਕੀ ਆ ਕਿ ਵੀਡੀਓ ਸਾਡਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਦਾ ਅਤੇ ਸਭ ਨੂੰ ਇੱਕ ਚੰਗੀ ਸਿੱਖਿਆ ਮਿਲਦੀ। ਜੇਕਰ ਅਸੀਂ ਅਜਿਹਾ ਥੰਬਨੇਲ ਨਾ ਲਾਈਏ, ਜ਼ਿਆਦਾ ਸੱਭਿਆਚਾਰਕ ਲਾ ਦਈਏ, ਹੈ ਨਾ, ਉਹਦਾ ਕਾਰਨ ਕੀ ਹੈ ਅਤੇ ਕਲਿੱਕ ਰੇਟ ਬਹੁਤ ਘੱਟ ਦਿੰਦੀ ਹੈ ਅਤੇ ਯੂਟਿਊਬ ਉਹ ਵੀਡੀਓ ਨੂੰ ਯਾਨੀ ਕਿ ਉੱਥੇ ਹੀ ਸਟੋਪ ਕਰ ਦਿੰਦਾ, ਅੱਗੇ ਲੋਕਾਂ ਕੋਲ ਭੇਜਦਾ ਨਹੀਂ ਹੈਗਾ। ਅਤੇ ਸਾਡੇ ਜਿਹੜੇ ਵਧੀਆ ਵਿਚਾਰ ਨੇ, ਚੰਗੀ ਸਿੱਖਿਆ, ਉਹ ਤੋਂ ਬਹੁਤ ਸਾਰੇ ਲੋਕ ਵਾਂਝੇ ਰਹਿ ਜਾਂਦੇ ਨੇ। ਇਹੀ ਕਾਰਨ ਆ ਕਿ ਇਸ ਥੰਮ ਚਾਹੇ ਕਹਾਏ ਲਾਉਣਾ ਉੱਪਰ ਟਾਈਟਲ 'ਚ ਕੁਛ ਵੀ ਲਿਖਿਆ, ਪਰ ਸਾਡਾ ਵੀਡੀਓ ਸਿੱਖਿਆ ਦਾ ਹੁੰਦਾ, ਮੋਟੀਵੇਸ਼ਨਲ ਹੁੰਦਾ, ਕਿਸੇ ਪ੍ਰਕਾਰ ਦਾ ਉਹ 'ਚ ਨਿਗੇਜ ਨਹੀਂ ਹੁੰਦਾ, ਕਿਸੇ ਪ੍ਰਕਾਰ ਦੀ ਅਸ਼ਲੀਲਤਾ ਨਹੀਂ ਹੁੰਦੀ। ਵਧੀਆ ਪਰਿਵਾਰ 'ਚ ਦੇਖਣ ਵਾਲੇ ਵੀਡੀਓ ਹੁੰਦੇ ਨੇ, ਜਿਵੇਂ ਤੁਸੀਂ ਇਹ ਵੀਡੀਓ ਦੇਖਿਆ, ਇਸ 'ਚ ਕਿਸੇ ਪ੍ਰਕਾਰ ਦਾ ਕੁਛ ਨਹੀਂ, ਇੱਕ ਸਮਾਜ ਨੂੰ ਸੇਧ ਦਿੱਤੀ ਗਿਆ। ਠੀਕ ਆ ਦੋਸਤੋ, ਤੁਹਾਡਾ ਪਿਆਰ ਸਾਨੂੰ, ਮੈਨੂੰ ਉਮੀਦ ਆ ਕਿ ਇਸ ਤਰ੍ਹਾਂ ਹੀ ਮਿਲਦਾ ਰਹੂਗਾ। ਸਾਡੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ।